ਜਾਂ ਆਕੜ ਜਾਂਦੇ ਸਾਰੇ ਠੀਕ। ਕੰਮ ਕਰਨਾ ਉਹ ਵੀ 3-4 ਸਾਲ ਹੈਗਾ ਇਸ ਵੇਲੇ ਨਹੀਂ ਹੁਣ ਤਾਂ ਘੱਟ ਗਿਆ ਟੀਵੀ ਨੂੰ ਪਾ ਕੇ ਜ਼ਿਆਦਾ ਟਾਈਮ ਕੰਮ ਤੁਸੀਂ ਮੈਨੂੰ ਕੁਛ ਖਾਣਾ ਮੈਂ ਆਪੇ ਚੱਕ ਤੂੰ ਨਾ ਹਲਾ ਢਿੱਲਾ ਛੱਡ ਕੇ ਬੈ कभी हो जाओगे मेरा हाथ रखो देखो दर्द हैगा माड़ा मोटा सीगा देखो ना नीचे करो ਪਹਿਲਾਂ ਵੀ ਹੈ ਨਹੀਂ ਸੀ ਹੁਣ ਤਾਂ ਜਦੋਂ ਨੀਂਦ ਨੂੰ ਜ਼ਿਆਦਾ ਪਾਉਣੀ ਠੀਕ ਲੱਗਦਾ तो हम दोबारा करेंगे फिर 10 मिनट